ਤੇ ਹਾਂਜੀ ਗਾਇਸ ਕੀ ਹਾਲ ਚਾਲ ਆ ਸਾਰਿਆਂ ਦਾ। ਤੇ ਅੱਜ ਮੈਂ ਆਇਆ ਰਹਾ ਰਾਮਗੜ੍ਹ ਤੇ ਰਾਮਗੜ੍ਹ ਅਚਾਨਕ ਮੇਰੇ ਤੱਕ ਬਰਖਾ ਲੱਗੀ ਤੇ ਫਿਰ ਅਚਾਨਕ ਆੜ ਗਿਆ ਆਈ ਤੇ ਪਾਣੀ ਬੜਾ ਜ਼ਿਆਦਾ ਜ਼ਬਰਦਸਤ ਹੋਈ ਆ। ਤੇ ਫਿਰ ਗਾਇਸ ਮੈਂ ਜਾਣਾ ਹਾਂ ਘਰ ਤੇ ਘਰ ਜਾਣੇ ਕੋਈ ਰਸਤਾ ਨਹੀਂ ਲੱਭਾ ਕਰਦਾ। ਇੱਕ ਵਾਰੀ ਤੁਸੀਂ ਪਾਣੀ ਚੈੱਕ ਕਰੋ। ਤੇ ਗਾਇਸ ਜਿੰਨੇ ਵੀ ਤੁਸੀਂ ਸਾਰੇ ਮੇਰੇ ਵੀਡੀਓ ਤੱਕ ਆ ਦਿਓ ਸਾਰਿਆਂ ਅੱਗੇ ਇਹੋ ਰਿਕੁਐਸਟ ਹੈ ਕਿ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ, ਕਿਉਂਕਿ ਇੱਕ ਵੀਡੀਓ ਬਣਾਉਣ ਵਾਸਤੇ ਬੜੀ ਜ਼ਿਆਦਾ ਮਿਹਨਤ ਲੱਗਦੀ ਹੈ। ਬਾਕੀ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਵਿੱਚ। ਤੇ ਜੈ ਹਿੰਦ ਜੈ ਭਾਰਤ।